Hi everyone, I am Ranjit. Welcome on my YouTube channel Sran IELTS. So guys, आज अपन next intro question topic लेके आए हैं। हाँ जी गाइस, ਤੁਹਾਨੂੰ ਸਾਡੇ ਇਹ ਐਫਰਟ ਕਿੱਦਾਂ ਦੇ ਲੱਗੇ ਲਾਈਕ ਐਂਡ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਤਾਂ ਕਿ ਸਾਨੂੰ ਇਸ ਵੇ ਨਾਲ ਐਪਰੀਸ਼ੀਏਸ਼ਨ ਮਿਲਦੀ ਰਹੇ ਕਿ ਤੁਹਾਡੇ ਲਈ ਅਸੀਂ ਇਦਾਂ ਦੀਆਂ ਹੋਰ ਵਧੀਆ ਵੀਡੀਓਜ਼ ਬਣਾ ਸਕੀਏ ਐਂਡ ਇਸ ਨੂੰ ਆਪਣੇ ਫਰੈਂਡਸ ਦੇ ਵਿੱਚ ਸ਼ੇਅਰ ਕਰਨਾ ਨਾ ਭੁੱਲਿਓ। ਸੋ ਥੈਂਕ ਯੂ ਸੋ ਮਚ।